ਸਤਿ ਸ਼੍ਰੀ ਅਕਾਲ ਜੀ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ ਗੁਰਮੁਖਾਂ ਭੀੜ ਮੇਰੇ ਪੇਜ ਤੇ ਯੂਟਿਊਬ ਚੈਨਲ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਆਪਾਂ ਅੱਜ ਆਪਾਂ ਪਹੁੰਚੇ ਆਗੇ ਦਰਾਹਾ ਪਿੰਡ, ਸਭ ਤੋਂ ਪਹਿਲਾਂ ਜਿੱਥੇ ਮੈਕਡੋਨਲ ਖੁੱਲਿਆ ਸੀ, ਤੇ ਆਹ ਉਹ ਮੈਕਡੋਨਲ ਆ ਜਿੱਥੇ ਸਭ ਤੋਂ ਪਹਿਲਾਂ ਦਰਾਹੇ ਪਿੰਡ 'ਚ ਖੁੱਲਿਆ ਸੀ, ਤੇ ਹੁਣ ਸਾਬੇ ਵੀ ਇੱਥੇ ਖੁੱਲ ਗਿਆ, ਬਰਿਸ਼ਤਾ ਵੀ ਇੱਥੇ ਖੁੱਲ ਚੁੱਕਿਆ ਦਰਾਹੇ ਪਿੰਡ 'ਚ। ਇਹਦੇ ਵਿੱਚ ਸਭ ਤੋਂ ਪਹਿਲਾਂ ਮੈਕਡੋਨਲ ਦਰਾਹੇ 'ਚ ਜਿਹੜਾ ਖੁੱਲ੍ਹਿਆ ਸੀਗਾ, ਸਾਬੇ ਆ ਸਾਬੇ ਹੈਗਾ ਦਰਾਹੇ ਦਾ, ਬਹੁਤ ਵਧੀਆ ਲੋਕੇਸ਼ਨ, ਬਹੁਤ ਹੀ ਸਾਫ਼ ਸੁਥਰਾ ਤੁਸੀਂ ਦੇਖ ਰਹੇ ਹੋ। ਮੇਰੇ ਚੈਨਲ 'ਤੇ ਗੁਰਮੁਖ ਸਿੰਘ ਭੀੜ 'ਤੇ ਲਵਲੀ ਪੰਜਾਬੀ ਢਾਬਾ, ਲਵਲੀ ਪੰਜਾਬੀ ਢਾਬਾ ਆ ਟਰੈਕਟਰ ਖੜ੍ਹਾ ਲਵਲੀ ਪੰਜਾਬੀ ਢਾਬੇ 'ਤੇ। ਬਹੁਤ ਵਧੀਆ ਲੋਕੇਸ਼ਨ ਹੈਗਾ, ਬਹੁਤ ਵਧੀਆ ਸਾਫ਼ ਸੁਥਰਾ, ਬਹੁਤ ਵਧੀਆ ਖਾਣਾ ਪੀਣਾ ਸਾਰਾ ਹੀ ਬੈਸਟ। ਲੋਕੇਸ਼ਨ ਦਰਾਹੇ 'ਚ ਬਹੁਤ ਵਧੀਆ ਲੋਕੇਸ਼ਨ, ਅਤੇ ਬਹੁਤ ਵਧੀਆ ਜਵਾਕਾਂ ਦੇ ਖੇਡਾਂ ਨੂੰ ਖਿਡਾਉਣੇ, ਬਹੁਤ ਵਧੀਆ ਲੋਕੇਸ਼ਨ ਆ ਜੀ ਲਵਲੀ ਢਾਬਾ। ਆਈ ਲਵ ਚਾਬੀ ਢਾਬਾ, ਹਾਬੇ ਲਵਲੀ ਰਸਤਾ 'ਚ ਸਭ ਤੋਂ ਪਹਿਲਾਂ ਦਰਾਹੇ ਖੁੱਲ੍ਹਿਆ ਸੀ ਮੈਕਡੋਨਲ, ਬਹੁਤ ਵਧੀਆ ਲੋਕੇਸ਼ਨ ਆ ਗਈ ਅਤੇ ਬਹੁਤ ਹੀ ਵਧੀਆ। ਆਪ ਦੇਖ ਰਹੇ ਹੋ ਮੇਰੇ ਦੀਆਂ ਤਸਵੀਰਾਂ ਲੈ ਗਈਆਂ, ਇਹ ਆ ਸਭ ਤੋਂ ਪਹਿਲਾਂ ਦਰਾਜ ਪਿੰਡ ਦੇ ਵਿੱਚ ਖੁੱਲ੍ਹਿਆ ਸੀਗਾ ਮੈਕਡੋਨਲ। ਆ ਜਾਓ ਹੁਣ ਸਹੀ ਮੈਕਡੋਨਲ ਦੇ ਵਾਇਸ ਮੈਕਡੋਨਲ, ਇਹ ਆ ਮੈਕਡੋਨਲ ਜੀ ਜੋ ਸਭ ਤੋਂ ਪਹਿਲਾਂ ਪੰਜਾਬ 'ਚ ਦਰਾਹੇ ਪਿੰਡ ਦੇ ਵਿੱਚ ਖੁੱਲ੍ਹਿਆ ਸੀ। ਬਹੁਤ ਵਧੀਆ ਲੋਕੇਸ਼ਨ, ਆਹ ਮੇਨ GT ਰੋਡ ਹੈਗਾ ਦਰਾਹੇ ਤੋਂ ਜਾਂਦਾ ਜਿਹੜਾ, ਬਹੁਤ ਵਧੀਆ ਲੋਕੇਸ਼ਨ ਹੈਗਾ। ਮੇਨ ਰੋਡ ਤੋਂ ਥੱਲੇ ਉੱਤਰ ਕੇ ਪੰਪ ਦੇ ਨਾਲ ਮੈਕਡੋਨਲ ਦਰਾਹੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਖੁੱਲ੍ਹਿਆ ਜੀ ਮੈਕਡੋਨਲ। ਧੰਨਵਾਦ ਜੀ।